गुरबाणी का हुक्म आ, जिथे बाबा पैर धरे पूजा आसन थापण सोवा। जिथे जिथे गुरु साहब जी ने अपने पवित्र चरण कमल पाए होण, सिखां लई ओह जगह मुकद्दस पूजन योग ते मत्था चुकाउण योग बन जांदी। पिछले कुछ सालां तों, कुछ दहाकियां तों सिखां नाल भारत विच कुछ अजिहा वापर रिहा कि साढ़े तो साढ़े इतिहासक गुरद्वारे खोए जा रहे, उन्हां गुरद्वारियां दे उत्ते कब्जे हो रहे आ जां उन्हां दा नामो निशान मिटिया जा रहा। कई बंदे इस गल नूं ओपरी जी समझदे आ कि शायद इह सिख उदां ही रौला पाउंदे आ, पर जिहड़े बंदे इस काम दे विच तत्थां दे आधारित काम कर रहे आ ते कू के अपने बहुत ही सीमित वसीलियां दे विचों इस नठ भच लगे हुए आ, उन्हां विचों एक ने सरदार अजमेर सिंह रंधावा। ये दिल्ली दे वासी आ। आओ असी सब तो पहला फतेह सांझ पाइए, फिर अगे गल नूं तोरदे आ कि जो इन्हां दा काम आ। भाई साहब वाहिगुरु जी का खालसा, वाहिगुरु जी की फतेह। वाहिगुरु जी की फतेह। सरदार अजमेर सिंह रंधावा ये अजिहे गुरद्वारा साहिबां दे उत्ते काम कर रहे आ जिवें कि सिक्किम दे विच गुरद्वारा डांगमार साहिब। गुरद्वारा डांगमार साहिब पातशाही पहली साहिब श्री गुरु नानक देव जी महाराज नाल संबंधित आ। 2017 दे विच एक वीडियो मकबूल हुंदी आ, सारे पासे फैलदी आ, वायरल हो जांदी आ कि उस स्थान नूं बोधियां ने हथिया लिया, कब्जा कर लिया, महाराज दीआं जिहड़ीआं वस्तावां उहनां नूं वी लै गए जां जो कुछ वी उत्थे वापरिया। वख-वख धिरां ने अपना प्रतिक्रम इहदे ते दित्ता, जिहदे विच चाहे सिख गुरद्वारा प्रबंधक कमेटी अमृतसर होवे, दिल्ली सिख गुरद्वारा प्रबंधक कमेटी होवे, जां सिलीगुड़ी दी जिहड़ी लोकल सिक्किम दी आ गुरद्वारा बोर्ड आ उहदी गल होवे। अपने तौर पर जिहड़े ये सिख ने सरदार अजमेर सिंह रंधावा ये भी कार्यशील ने, जो गुरु का हुक्म आ कि गुरु के अस्थाना नूं सांभ के रखना उन्हां ते काम कर रहे आ। की कुछ इन्हां ने फेस किया, किहड़ियां गल्लां ये दसणियां चाहुंदे आ कि सिखां नाल भारत विच की हो रहा। मैं सरदार साहब मुढ़ला सवाल, बेशक आपां डांगमार साहब ते गल करनी आ, कुछ होर स्थानां ते भी करनी आ, मैं ये चाहुंदा कि तुसीं ये दसो कि भारत विच किहड़े किहड़े स्थान सिखां दे हथियाए गए, उन्हां दे नाम तब्दीली की कोशिश की गई, उन्हां नूं मिटण की कोशिश की गई, होर अणधर्मियां ने कब्जा कर लिया, जिवें कि मंगू मठ दा रौला उठिया, डांगमार साहब की गल आ, कोई हरिद्वार की हरकी पौड़ी की गल आ, तुसीं की जानते हो, साडे सुणन वालियां नूं दसो कि भारत में सिखां नाल अजिहा कित्थे कित्थे वापरिया ते क्यों वापर रहा। संगत जी, सब तो पहला तो मैं दसना चाहूँगा, क्योंकि मैं पुराना रहने वाला अज के उत्तराखंड उदो यूपी का हिस्सा होंदा सी, हरिद्वार हो गए, मैं जिहड़ा गुरद्वारा ज्ञान गोदड़ी है इहनूं मैं बचपन में जाता रहा उत्थे जी। हरिद्वार विच इक स्थान हैगा देवपुरा आश्रम, वह निर्मले संतां दा आश्रम है, और मैं जो दसवीं की 66 की गल है उदो मैं इत्थे निर्मला संत भी बनया सी, मैं तुहानूं ये भेत भी दसदा। पर घर दे विच कुछ ज़्यादा समा ये मतलब मैं उत्थे रह नहीं सकिया, मेरे माता पिता मैनूं छेती वापस लाया सी ते छोटा सी, मैं इस करके वापस भी आ गया, फिर तो गृहस्थी विच आ गया ते थोड़ा समा बिताया होना मैं ज़्यादा नहीं, पर महंत किशन सिंह मेरे गुरु होंदे सीगे देवपुरा आश्रम विच, ते मैं इस गुरद्वारा ज्ञान गोदड़ी नूं अपनी अक्खी देखिया होया, इत्थे असीं मत्था टेकन जाते होंगे जो हर की बड़ी स्नान करने जाना तो मत्था टेक देना ये रोज़ की रीत से जी। इस करके कोई ये ना सोचे कि गुरुद्वारा ज्ञान गोदड़ी सुनी सुनाई गल कर रहा, मैं अपनी अखी देखा हुआ है। 84 के वेले जो कांड होया इन्हों ने मौका लग्या हरिद्वार के, तो इन्होंने ये गुरुद्वारा तोड़ दिता और इसनों सरकार ने अपने कब्जे में ले लिया। अज उस जगह के उत्ते जो भी प्रॉपर्टी हैगी सारी सरकार के कब्जे में है, उस जमीन के रिकॉर्ड साढ़े कोल ने, लैंड रेवेन्यू रिकॉर्ड, टैक्सेशन सब कुछ रजिस्ट्री वगैरह सब कुछ साढ़े नाम है सिख कौम के, पर फिर भी वो गुरुद्वारे की जमीन इन्होंने अज तक रिलीज नहीं की। एक तो चीज़ गुरुद्वारा ज्ञान गोदड़ी हरिद्वार का किस्सा हो गया उत्तराखंड सरकार दे हेठ, हाँ वो पहले यूपी सरकार सी हुण उत्तराखंड सरकार। दूजा असीं देखते हैं ग्वालियर के गुरुद्वारा पवा साहब जी, ये गुरुद्वारा पवा साहब छेवीं पातशाह का गुरुद्वारा, इतने गुरु नान गुरु छेवें पातशाह दियाँ दोवें खड़ावां सीगियां, जो इन अग लगाई गई इस एक खड़ा जल भी गई 1984 नवंबर, हाँ जी एक खड़ा अजे उत्थे सुरक्षित हैगी है। हिंदुआ ने इस नू काली मंदिर दे विच बदल दिता,
सुना है कि मेरे से केस हाई कोर्ट वगैरह चल रहा है, पर मैं इसे केस के बारे जानकारी नहीं रखता, पर मैं गुरुद्वारा साहब की गल कर रहा, घटना की जानकारी दस रहा कि इस काली मंदिर बदल दिया गया और अज भी एक काली मंदिर ही है। इस बाद इंदौर का गुरुद्वारा करतार कीर्तन जो सड़क चौड़ीकरण के नाते तोड़िया गया, जो अपने भाई रजिंदर सिंह जो अमृतसर रहते हैं उन्होंने सगा जो भी पंथक वैबसाइट जी बना भाई रतिंदर सिंह जी इंदौर वाले मतलब कहता उस गुरुद्वारे सिर्फ उस सिख कौम लिए काम करते इस करके उस गुरुद्वारे तोड़िया गया। फिर असं आने मंगू मठ से, मंगू मठ के गुरु नानक देव जी ने आरती का उच्चारण किया। यह मंदिर के बिल्कुल सामने की गल हैगी 75 गज के अंदर यार्ड के अंदर अंदर 75 मीटर के स्थान है मंदिर तो उस जगह नू जिहड़े टीम गई दिल्ली की टीम गई है कुछ नहीं कर सकी। श्रोमणी दिल्ली गुरुद्वारा प्रबंधक कमेटी की गई है, DC वगैरह मिलते रहे, कोई इन्होंने लै दे के कुछ कोशिश की थी कि किसी ने स्थान बच जाए। श्रोमणी कमेटी वाले ने उसे इन्होंने एक इंटरव्यू दिता उसे कलिंग TV नू, उस उन्होंने कहा कि इतने गुरु नानक देव जी आए नहीं, साडा सिखा का इस स्थान के नाल कोई संबंध नहीं है। मंगू मठ अज भी वो वीडियो कलिंग TV की मौजूद है जी। जैसे दिल्ली कमेटी और ये लगे हुए थे उड़ीसा के सिख उन्होंने गुरुद्वारा प्रतिनिधि सभा वगैरह कुछ जो है उन्होंने बोर्ड वगैरह जो भी है वो भी लगे हुए थे, पर इन्हों मैं जो लगे एक पास देखा कि मैं आपस लड़ी जा रहे हैं, प्रशासन गल्लां बातें करी जा रहे, टाइम वेस्ट कर रहे हैं। तो उस उन्होंने दिन सुप्रीम कोर्ट की एप्लीकेशन होर हिंदू मठ तोड़े जा रहे थे पुराने हजार हजार साल पुराने भी, तो वो एप्लीकेशन पै रही थी पर सुप्रीम कोर्ट उन्होंने एप्लीकेशन रिजेक्ट कर रहे थे। 100-150 एप्लीकेशन सुप्रीम कोर्ट ने रिजेक्ट कर दी थी। पर जिहड़ा मेरा तजुर्बा सी सिक्किम का गुरु डांग मठ के केस का वो मैनू इत्थे काम आया, मैं वो एप्लीकेशन अपने आप ड्राफ्ट की। यह हैरानी की गल हुई कि सुप्रीम कोर्ट की एप्लीकेशन मैं खुद ड्राफ्ट की, जबकि तुसीं वकील नहीं हो। सत सबूत मैं उस एप्लीकेशन लगाए गुरु नानक देव जी साहब के उत्थे आन दे। तरीक दसो, समा दसो। दिसंबर 2019 की गल है, पक्का तो नहीं, मैं सितंबर 2019 की गल होनी है शायद, तरीक तो मैंने जबानी याद 2019 की आखिरी, हाँ 2019 सितंबर की गल है शायद। तो मैं वो मतलब तरीक से चलो मैं तुम्हें लिख भी भेज दूंगा, फाइल भेज दूंगा, पटीशन भेज दूंगा, तुम्हें पता लग जाएगी। मेरा कहने का मतलब यह है तथ्यों की गल कर रहा कि मैं सत सबूत कढ़े और सत सबूत एप्लीकेशन लगाए और मैं एप्लीकेशन लगाती मारे तो करनी समझ लो मेरी एप्लीकेशन लग गई, अप्रूव हो गई, लग गई। हुण सिक्किम सरकार उड़ीसा सरकार नाल साडियां 2-3 मीटिंगां भी हुई उन्होंने एडवोकेट जनरल वगैरह नाल कि भाई किसे वेले समझौते पहुँच जाइए। इन्होंने कहा कि नहीं तोड़ांगे, पर जो विंटर वैकेशन आई है सियालां दी छुट्टियां उहदे विच इन्होंने इहनूं तोड़ दिता, सुप्रीम कोर्ट बंद कर। मैं थोड़ा जिहा रोके पुछना चाहुंदा, तुसीं क्या तुसीं अपने हत्थीं एक चिट्ठी ड्राफ्ट करदे हो गुरद्वारा मंगू मठ साहब नूं बचाउण दे लई, ते इत्थे कौण वकील काम कर रहे सन तुहाडे? हाँ मेरे वकील, देखो मैं इहनूं एप्लीकेशन ड्राफ्टिंग की थी, उसनूं कानूनी रूप देने दे लई फिर मैनूं वकीलों की लोड़ थी और जमा करने लई भी वकीलों की लोड़ है, वकील मैं जमा नहीं कर सकता, पढ़ना वकील नहीं है। हाँ फिर मेरे जो बरजिंदर सिंह लुंबा मोहाली जो मेरे सिक्किम का केस देख रहे हैं, मैं उन्होंने लिया, उन्होंने जानने वाले वकील थे मेरे, वकील बरजिंदर सिंह लुंबा जी मंगू मठ जी वही ने, तो इन्होंने फिर दूजी टीम नू लिया इतने सुप्रीम कोर्ट के वकीलों इन्होंने हायर किया, तो वह केस पा दिता, केस लग गया। केस लगन करके सानू यह फायदा मिलया रब की कृपा नाल, मैं ये गल कह सकदा हंकार नाल नहीं कह रहा, हाँ खुशी जरूर है, काम किया, रिवार्ड मिलया कि अज मंगू मठ दे साडे कोल उस वेले शायद 12,700 फीट के करीब स्क्वायर फीट के करीब जगह सी जी मंगू मठ की जगह थी, हुण साडे कोल मुश्किल 5-550 फुट होनी है, बाकी तो इन्होंने तोड़ दिती लै गए। पर जी 5-550 फुट बची है ना, वो इस केस की वजह करके बची कि मैं केस पा दिता सी, नहीं तो उन्होंने हजार हजार साल पुराने मठ तोड़ दिए, इन भी उन्होंने चाप कर देना सी। इतने उड़ीसा सरकार बच गई, वो दूजा किवें बच गई, कल्ला मेरे करके नहीं, हुण जदों प्रैशर पिया लोगों देखा तोड़ा जा रहा, तो फिर सिख समाज पूरे संसार में ये खिलाफ़ आवाज़ उठी, उड़ीसा नूं पुजी, तो फिर ये रुक गया कम, वो 5-550 फीट जी अज उत्थे बची हुई है जगह, वह बची हुई है, तो वह बचाव हो गया। सिक्किम के केस ये बाद लैने आप सिक्किम के गुरुद्वारा गुरु डांग मारन, डांग मार साहब 16 अगस्त 2017 नूं सानूं यह जानकारी मिली वीडियो के जरिए, बाबा यादविंदर सिंह ने चुंगथांग वाले ने पाई थी कि इन्होंने समान ला के सड़क के कंडे छड़ दिता, महाराज स्वरूप भी है और गुरुद्वारे रोज का समान वरतों का समान, वो सी बड़ा मन दुख होया।
ਅੰਮ੍ਰਿਤਪਾਲ ਸਿੰਘ ਕੱਲ੍ਹ ਤੋਂ ਮੁੰਬਈ ਤੋਂ ਇੱਥੇ ਆਇਆ ਸੀ ਕਿਸੇ ਕੰਮ, ਵਕੀਲ ਨੇ ਜਿਹੜੇ ਵਕੀਲ ਹੈਗਾ, ਉਦੋਂ ਮੁੰਡਾ ਵਕੀਲ ਨਹੀਂ ਸੀ ਬਣਿਆ, ਅਜੇ ਇਹਨੂੰ ਡਿਗਰੀ ਨਹੀਂ ਸੀ ਮਿਲੀ, ਵਕਾਲਤ ਕਰ ਲਈ ਸੀ। ਇਸਨੇ ਕਿਹਾ ਚਲੋ ਅਸੀਂ ਅੰਕਲ ਜੀ ਕੇਸ ਪਾ ਦਿੰਦੇ ਹਾਂ। ਅਸੀਂ ਦੋਨੋਂ ਜਣੇ ਸੁਪਰੀਮ ਕੋਰਟ ਚਲੇ ਗਏ, ਕੇਸ ਪਾ ਦਿੱਤਾ। ਉਹ 'ਚ ਸੁਪਰੀਮ ਕੋਰਟ ਦੇ ਜੱਜ ਖੈਰਾ ਸਾਹਿਬ ਸੀਗੇ ਸਰ ਜੀ, ਉਹ ਰਿਟਾਇਰ ਹੋ ਰਹੇ ਸੀ। ਦੂਜੇ ਜੱਜ ਨੇ ਆਉਣਾ ਸੀ, ਸ਼ਾਇਦ ਦੀਪਕ ਮਿਸ਼ਰਾ ਨਾਮ ਸੀ ਕੇਸ, ਦੂਜੇ ਜੱਜ ਨੇ ਆਉਣਾ ਸੀ। ਉਹਦੇ ਸਾਡੇ 5-7 ਦਿਨ ਖਰਾਬ ਹੋ ਗਏ, ਕੋਈ ਫੇਅਰਵੈਲ ਪਾਰਟੀ ਨਵੇਂ ਨੇ ਆਉਣਾ। ਇਸ ਜਿਸ ਦਿਨ ਸਾਡਾ ਕੇਸ ਲੱਗਿਆ, ਐਮਰਜੈਂਸੀ ਅਰਜੈਂਸੀ ਕੇਸ ਲੱਗਿਆ ਸੀ ਸਾਡਾ, ਔਰ ਪਹਿਲੇ ਦਿਨ ਹੀ ਦੀਪਕ ਮਿਸ਼ਰਾ ਨੇ ਕੇਸ ਲਿਆ। ਔਰ ਕੇਸ ਲੈਂਦੇ ਸਾਰ ਹੀ ਉਹਨੇ ਸਿੱਕਮ ਸਰਕਾਰ ਦੇ ਐਡਵੋਕੇਟ ਜਨਰਲ ਅਗਲੇ ਨੂੰ ਬੁਲਾ ਲਿਆ। ਉਸਨੇ ਕਹਿਤਾ ਜੀ ਕੱਲ੍ਹ ਇਹ ਕੇਸ ਉੱਥੇ ਸਿੱਕਮ ਹਾਈ ਕੋਰਟ ਕੇਸ ਪੈ ਗਿਆ, ਅਤੇ ਸਾਨੂੰ ਡਾਇਰੈਕਸ਼ਨ ਹੋ ਗਈ ਕਿ ਤੁਸੀਂ ਜਾ ਕੇ ਕੇਸ ਦੇ ਵਿੱਚ ਪਾਰਟੀ ਬਣ ਜਾਓ, ਔਰ ਸਟੇ ਨਾਲ ਸਾਨੂੰ ਦੇ ਦਿੱਤਾ ਗਿਆ। ਅਸੀਂ ਸਿੱਕਮ ਚਲੇ ਗਏ। 12 ਸਤੰਬਰ ਨੂੰ ਮੈਂ ਉੱਥੇ ਪਟੀਸ਼ਨ ਪਾਈ, ਉਹ ਵੀ ਪਟੀਸ਼ਨ ਮੈਂ ਆਪਣੇ ਹੱਥੀਂ ਲਿਖੀ ਸੀ। ਮੈਂ ਇਸ ਤੋਂ ਪਹਿਲਾਂ ਮੈਂ ਜਾਣਦਾ ਨਹੀਂ ਸੀ, ਕੁਝ 2-4 ਪੁਰਾਣੀ ਪਟੀਸ਼ਨਾਂ ਦੇਖ ਕੇ, ਕੁਝ ਅੰਮ੍ਰਿਤਪਾਲ ਨੇ ਇੱਦਾਂ ਕਰਕੇ ਪੁਰਾਣੀ ਪਟੀਸ਼ਨ ਮੇਰੇ ਹੱਥ ਰੱਖੀ, ਮੈਂ ਉਹਨਾਂ ਨੂੰ ਦੇਖ ਦੇਖ ਕੇ ਆਪਣੀ ਪਟੀਸ਼ਨ ਤਿਆਰ ਕੀਤੀ। ਤੁਸੀਂ ਕਹਿ ਸਕਦੇ ਹੋ ਨਕਲ ਮਾਰੀ, ਮੈਂ ਵਕੀਲ ਨਹੀਂ ਸੀ, ਪਰ ਹਾਈ ਕੋਰਟ ਦੀ ਪਟੀਸ਼ਨ ਪਾਉਣੀ ਵੀ ਕੋਈ ਸੌਖੀ ਨਹੀਂ ਸੀ। ਅਸੀਂ ਪਟੀਸ਼ਨ ਇਨ ਪਰਸਨ ਪਾਏ, ਉਹ ਪਾ ਦਿੱਤੀ। ਵਕੀਲ ਨਹੀਂ ਸੀਗਾ, ਇਸ ਕਰਕੇ ਇੱਕ ਗਲਤੀ ਕਰ ਗਿਆ ਉੱਥੇ, ਮੈਂ ਇੰਨਾ ਲਿਖਣਾ ਭੁੱਲ ਗਿਆ ਥੱਲੇ ਕਿ ਮੈਨੂੰ ਇਸ ਪਾਰਟੀ ਇਸ ਕੇਸ ਵਿੱਚ ਪਾਰਟੀ ਬਣਾਇਆ ਜਾਏ। ਇਹ ਇੰਨੀ ਜਿਹੀ ਲਾਈਨ ਲਿਖਣੀ ਮੇਰੇ ਗਲੇ 'ਤੇ ਮੁਸੀਬਤ ਪੈ ਗਈ ਜੋ ਮੈਂ ਨਹੀਂ ਲਿਖੀ, ਜਿਸ ਦੀ ਵਜ੍ਹਾ ਕਰਕੇ ਇਹਨਾਂ ਕਮੇਟੀਆਂ ਨੇ ਮੈਨੂੰ ਅੱਜ ਤੱਕ ਕੇਸ ਵਿੱਚ ਨਹੀਂ ਆਉਣ ਦਿੱਤਾ, ਕਿਉਂਕਿ ਇਹਨਾਂ ਨੇ ਮੇਰਾ ਵਿਰੋਧ ਕੀਤਾ। 6 ਮਹੀਨੇ ਮੈਨੂੰ ਗਲਤੀ ਦਾ ਨਹੀਂ ਪਤਾ ਲੱਗਿਆ। ਇਹਨੇ ਬਰਜਿੰਦਰ ਸਿੰਘ ਲੂੰਬਾ ਮੇਰੇ ਨਾਲ ਜੁੜ ਗਏ ਸੀ, ਉਹਦੇ ਬਾਅਦ ਸਾਨੂੰ ਮਈ ਦੇ ਮਹੀਨੇ ਸਾਨੂੰ ਜਾ ਕੇ ਪਤਾ ਲੱਗਾ। ਫਿਰ ਉਹਨਾਂ ਨੇ ਕਿਹਾ ਤੁਸੀਂ ਅਮੈਂਡਮੈਂਟ ਪਾ ਦਿਓ, ਸੁਧਾਰ ਕਰਨ ਲਈ ਐਪਲੀਕੇਸ਼ਨ ਦੇ ਦਿਓ। ਸੁਧਾਰ ਕਰਨ ਦੀ ਐਪਲੀਕੇਸ਼ਨ ਦਿੱਤੀ, ਉਹ ਸੁਧਾਰ ਵਗੈਰਾ ਪਾਇਆ। ਇਹਨਾਂ ਨੇ ਕਿਹਾ ਸਾਨੂੰ ਇਹਦੇ ਉੱਤੇ ਇਤਰਾਜ਼ ਹੈ। ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ ਔਰ ਸਿਲੀਗੁੜੀ ਕਮੇਟੀ ਦੇ ਸਾਂਝੇ ਫਰੰਟ ਨੇ ਕਿਹਾ ਅਜਮੇਰ ਸਿੰਘ ਦੇ ਪਾਰਟੀ ਬਣਨ ਦੇ ਉੱਤੇ ਸਾਨੂੰ ਇਤਰਾਜ਼ ਹੈ, ਅਸੀਂ ਵਿਰੋਧ ਕਰਦੇ ਹਾਂ। ਜੱਜ ਨੇ ਕਿਹਾ ਕਹਿਣ ਨਾਲ ਕੁਛ ਨਹੀਂ, ਤੁਸੀਂ ਲਿਖ ਕੇ ਦਿਓ ਜੀ। ਅਗਲੀ ਤਰੀਕ 'ਤੇ ਇਹਨਾਂ ਨੇ ਲਿਖ ਕੇ ਦਿੱਤਾ। ਉਸ ਦਰਮਿਆਨ ਕੀ ਹੋਇਆ ਕਿ ਇਹਨੇ ਲਿਖ ਕੇ ਦਿੱਤਾ, ਪਰ ਲਿਖਣ ਤੋਂ ਇੱਕ ਰਾਤ ਪਹਿਲਾਂ ਇਹਨਾਂ ਨੇ ਮੈਨੂੰ ਗੰਗਟੋਕ ਗੁਰਦੁਆਰੇ ਦੇ ਵਿੱਚ ਇਹਨਾਂ ਨੇ ਮੈਨੂੰ ਬੁਲਾਇਆ। ਅਸੀਂ ਉੱਥੇ ਪਹੁੰਚੇ ਰਾਤ ਨੂੰ। ਇਹ ਦਿੱਲੀ ਕਮੇਟੀ ਦੇ ਨੁਮਾਇੰਦਿਆਂ ਨੇ, ਸ਼੍ਰੋਮਣੀ ਕਮੇਟੀ ਦੇ ਵਕੀਲ ਨੁਮਾਇੰਦੇ, ਦਿੱਲੀ ਕਮੇਟੀ ਦੇ ਨੁਮਾਇੰਦੇ ਚੁੰਗਤੰਗ ਵਾਲਾ ਬਾਬਾ ਯਾਦਵਿੰਦਰ ਸਿੰਘ, ਸਿਲੀਗੁੜੀ ਕਮੇਟੀ ਵਾਲੇ ਦੇ ਜਿੰਨੇ ਵੀ ਮੈਂਬਰ ਸੀਗੇ, ਇਹ 15-20 ਮੈਂਬਰ ਆਏ ਹੋਣੇ ਇਕੱਠੇ, ਚਲੋ ਜੋ ਵੀ ਸੀਗੇ 10-12 ਕਹਿ ਲਓ, ਇਕੱਠੇ ਹੋ ਕੇ ਆਏ। ਮੈਨੂੰ ਇਹਨਾਂ ਦੇ ਵਕੀਲ ਰਿਤੇਸ਼ ਖੱਤਰੀ ਨੇ ਇੱਕ ਫਾਈਲ ਦਿਖਾਈ, ਕਹਿੰਦਾ ਅਜਮੇਰ ਸਿੰਘ ਜੀ, ਜੇ ਤੁਸੀਂ ਸ਼੍ਰੋਮਣੀ ਕਮੇਟੀ ਦਾ ਕਹਿਣਾ ਮੰਨ ਕੇ ਚੱਲੋਗੇ, ਇਹਨਾਂ ਸੜਲ ਮਿਲ ਕੇ ਕੰਮ ਕਰੋਗੇ, ਤਾਂ ਅਸੀਂ ਤੁਹਾਨੂੰ ਕੇਸ ਲੜਨ ਦੇਵਾਂਗੇ, ਨਹੀਂ ਤਾਂ ਤੁਹਾਨੂੰ ਕੇਸ ਨਹੀਂ ਲੜਨ ਦੇਵਾਂਗੇ, ਅਸੀਂ ਤੁਹਾਡਾ ਵਿਰੋਧ ਕਰਾਂਗੇ। ਮੈਂ ਕਿਹਾ ਜੀ, ਮੈਂ ਇਹਨਾਂ ਵਿਚਕਾਰ ਕਈ ਮੀਟਿੰਗਾਂ ਹੋ, ਸਾਡੇ ਅੱਗੇ ਵੀ ਹੋ ਚੁੱਕੀਆਂ ਸੀ, ਅਸੀਂ ਦੇਖ ਲਿਆ ਸੀ ਕਿ ਸਾਨੂੰ ਕੇਸ ਨਹੀਂ ਲੜਨ ਦੇਣਾ ਇਹਨਾਂ ਨੇ, ਅਤੇ ਅਸੀਂ ਉਹਦੇ ਵਿੱਚ ਚੱਲਦਾ ਰਿਹਾ। ਇਹਨਾਂ ਨੇ ਮੈਨੂੰ ਅਗਲੇ ਦਿਨ ਇਹਨਾਂ ਨੇ ਐਪਲੀਕੇਸ਼ਨ ਪਾ ਦਿੱਤੀ, ਮੈਂ ਇਹਨਾਂ ਨੂੰ ਮਨਾ ਕਰਤਾ, ਮੈਂ ਕਿਹਾ ਮੈਂ ਤੁਹਾਡਾ ਇੰਪਲੋਈ ਬਣ ਕੇ ਜਾਂ ਤੁਹਾਡੇ ਥੱਲੇ ਕੰਮ ਕਰਕੇ ਰਾਜ਼ੀ ਨਹੀਂ। ਇਹਨਾਂ ਨੇ ਮੇਰਾ ਅਗਲੇ ਦਿਨ ਵਿਰੋਧ ਪਾਤਾ। ਉਸ ਵਿਰੋਧ ਵਿੱਚ ਇਹਨਾਂ ਨੇ ਲਿਖਿਆ ਕਿ ਅਜਮੇਰ ਸਿੰਘ ਨੇ ਆਪਣੀ ਜੋ ਮੈਂ ਸੁਧਾਰ ਦੀ ਐਮੈਂਡਮੈਂਟ ਪਾਈ ਸੀ ਉਹਦੇ 'ਚ ਲਿਖਿਆ ਹੈ ਕਿ ਇਹ ਉਹਨਾਂ ਸਰਕਾਰੀ ਅਫਸਰਾਂ ਦੇ ਖਿਲਾਫ਼ ਮੈਂ ਅਦਾਲਤੀ ਕਾਰਵਾਈ ਦੀ ਮੰਗ ਕੀਤੀ ਸੀ, ਜਿਹੜੇ ਇਸ ਬੇਅਦਬੀ ਦੇ ਲਈ ਜ਼ਿੰਮੇਦਾਰ ਸੀ, ਜਿਨ੍ਹਾਂ ਦੀ ਸ਼ਹਿ ਦੇ ਨਾਲ ਇਹ ਗੁਰੂ ਸਾਹਿਬ ਦਾ ਸਰੂਪ ਲੈ ਕੇ ਸੜਕ ਕੰਢੇ ਰੱਖਿਆ ਗਿਆ। ਹੁਣ ਮਜ਼ੇ ਦੀ ਗੱਲ ਇਹ ਕਿ ਕਮੇਟੀਆਂ ਕਿਹਦੇ ਅੰਦਰ ਹੈਗੀਆਂ, ਇਹ ਅਕਾਲੀ ਦਲ ਦੇ ਬਾਦਲ ਦੇ, ਔਰ ਬਰਗਾੜੀ ਔਰ ਬਹਿਬਲ ਕਲਾਂ ਤੁਸੀਂ ਜਾਣਦੇ ਹੋ ਜੋ ਕੁਛ ਹੋਇਆ, ਉਹੀ ਕਿੱਸਾ ਇੱਥੇ ਇਹਨਾਂ ਦੀ ਪਾਵਰ ਨਹੀਂ ਸੀਗੀ, ਇਸ ਕਰਕੇ ਕਿੱਸਾ ਤਾਂ ਨਹੀਂ ਵਾਪਰਿਆ, ਜੇ ਕਿੱਸਾ ਵਾਪਰਦਾ ਤਾਂ ਸ਼ਾਇਦ ਮੈਂ ਅੱਜ ਨਹੀਂ ਹੁੰਦਾ। ਪਰ ਇਹਨਾਂ ਨੇ ਇੱਥੇ ਗੁਰੂ ਸਾਹਿਬ ਦੀ ਅਗਰ ਬੇਅਦਬੀ ਦਾ ਇਲਜ਼ਾਮ ਇਹਨਾਂ ਉੱਪਰ ਹੈ, ਬੇਅਦਬੀ ਦਾ ਕਹਿ ਲਓ, ਗੋਲੀਕਾਂਡ ਦਾ ਕਹਿ ਲਓ, ਇਹਨਾਂ ਉੱਪਰ ਇਲਜ਼ਾਮ ਹੈ, ਤਾਂ ਸਿੱਕਮ ਦੇ ਵਿੱਚ ਬੇਅਦਬੀ ਨੂੰ ਵਾਲੇ ਕਰਨ ਵਾਲਿਆਂ ਨੂੰ ਬਚਾਉਣ ਦਾ ਇਲਜ਼ਾਮ ਇਹਨਾਂ ਉੱਪਰ ਹੈ, ਉਹਦਾ ਕੋਰਟ ਦੇ ਅੰਦਰ ਬਕਾਇਦਾ ਡਾਕੂਮੈਂਟ ਲੱਗਿਆ ਹੋਇਆ, ਉਹਦੀ ਇਹਦੇ ਵਿੱਚ ਮੇਰੀ ਕਿਤਾਬ ਦੇ ਵਿੱਚ ਉਹਦੀ। ਤੁਸੀਂ ਉਹਨਾਂ ਦੋਸ਼ੀਆਂ ਦੇ ਖਿਲਾਫ਼ ਕਾਰਵਾਈ ਕਰਵਾਉਣਾ ਚਾਹੁੰਦੇ ਸੀ, ਹਾਂ, ਇਹਨਾਂ ਕੀ ਕਿਹਾ? ਇਹਨਾਂ ਨੇ ਕਿਹਾ ਸੀ ਇਹ ਜੇ ਅਜਮੇਰ ਸਿੰਘ ਇਹ ਕਾਰਵਾਈ ਮੰਗਦਾ, ਇਹ ਕੇਸ ਤੋਂ ਹਟਵੀਂ ਗੱਲ ਹੈ, ਇਹ ਕੇਸ ਦਾ ਰੁੱਖ ਬਦਲ ਜਾਂਦਾ, ਅਤੇ ਅਸੀਂ ਇਸ ਕਰਕੇ ਅਜਮੇਰ ਸਿੰਘ ਦਾ ਵਿਰੋਧ ਕਰਦੇ। ਉਹਦੇ ਬਾਅਦ ਜੱਜ ਨੂੰ ਮੌਕਾ ਮਿਲ ਗਿਆ ਸਿੱਕਮ ਸਰਕਾਰ ਨੂੰ, ਉਹਨਾਂ ਨੇ ਅੱਜ ਤੋਂ ਬਾਅਦ, ਉਸ ਤੋਂ ਬਾਅਦ ਇਹ ਗੱਲ ਹੈਗੀ, ਇਹ 6 ਜੂਨ 2018 ਦੀ, ਉਹ 6 ਜੂਨ 2018 ਦੀ ਉਹਨਾਂ ਜੂਨ ਫਿਰ ਆਇਆ ਪਿਆ, ਹੁਣ 7 ਜੂਨ ਦੀ ਤਰੀਕ ਹੈਗੀ ਆ, ਇਹ 4 ਸਾਲ ਹੋ ਗਏ ਨੇ, ਅੱਜ ਤੱਕ ਉਹ ਕੇਸ ਜ਼ੀਰੋ 'ਤੇ ਪਿਆ, ਅੱਜ ਤੱਕ ਕੇਸ ਚੱਲਿਆ ਹੀ ਨਹੀਂ। ਜਦੋਂ ਜਾਂਦੇ ਹਾਂ ਇੱਕ ਛੁੱਟੀਆਂ ਲੈ ਲੈਂਦੇ ਐਡਜਰਮੈਂਟ, ਉਸ ਗੱਲ 'ਤੇ ਅੱਜ ਵੀ ਬਜੇਦੋਂ ਕਿ ਉਹਨਾਂ ਦੋਸ਼ੀਆਂ ਖਿਲਾਫ਼ ਕਾਰਵਾਈ ਕਰਵਾਉਣੀ ਆ। ਮੇਰੀ ਸੁਣਵਾਈ ਦੇਖੋ, ਮੇਰਾ ਹੱਕ ਬਣਦਾ, ਔਰ ਸੁਪਰੀਮ ਕੋਰਟ ਦੇ ਆਰਡਰ ਵੀ ਹੈਗੇ ਕਿ ਇਹ ਡਿਸਟ੍ਰਿਕਟ ਜੱਜ ਇਹਨਾਂ ਦੀ ਇਨਕੁਆਇਰੀ ਕਰੇ, ਜਿਹੜੀ ਰੈਲੀਜੀਅਸ ਪਲੇਸ ਦੇ ਉੱਤੇ ਜਿੱਦਾਂ ਕੋਈ ਬੇਅਦਬੀ ਹੁੰਦੀ ਹੈ ਕੁਛ ਹੁੰਦਾ, ਉਹਦਾ ਸੁਪਰੀਮ ਕੋਰਟ ਦਾ ਆਰਡਰ ਹੈ ਕਿ ਇਹਦੀ ਹੋਣੀ ਚਾਹੀਦੀ ਆਰਡਰ ਜੀ। ਪਰ ਇਹਨਾਂ ਨੇ ਜਿਹੜੀ ਐਪਲੀਕੇਸ਼ਨ ਪਾ ਦਿੱਤੀ, ਉਹਨਾਂ ਨੇ ਤਾਂ ਉਹਨਾਂ ਨੂੰ ਮੌਕਾ ਚਾਹੀਦਾ, ਸੁਣਵਾਈ ਕਰੂਗੇ ਤਾਂ ਹੀ ਗੱਲਬਾਤ ਕਰਾਂਗੇ ਨਾ। ਅਸੀਂ ਕਹਿ ਸਕਦੇ ਜੀ ਠੀਕ ਹੈ, ਤੁਸੀਂ ਪਹਿਲਾਂ ਪਾਰਟੀ ਬਣਾਓ, ਬਾਅਦ 'ਚ ਤੁਸੀਂ ਆਰਡਰ ਇੱਕ ਪਾਸੇ ਕਰੋ, ਆਰਡਰ ਕਰੋ ਜਾਂ ਨਾ ਕਰੋ, ਅਸੀਂ ਮੰਗ ਕੀਤੀ ਹੈ, ਸਰਕਾਰ ਚਾਹੇ ਤਾਂ ਰਿਜੈਕਟ ਕਰ ਦੇ ਜੀ, ਮਨਾ ਕਰ ਸਕਦੀ ਹੈ ਨਾ, ਉਹ ਮਨਾ ਕਰੇ ਜਾਂ ਮੰਨੇ ਉਹਨਾਂ ਦੇ ਉੱਤੇ ਗੱਲ ਹੈਗੀ ਹੈ।
डांगमार साहब वाले केस के मंगू मठ वाली पोजिशन यही आ कि इस तों वख आ मंगू मठ वाली पोजिशन दे इहदे बाद इन्हां ने देखो मंगू मठ की पोजिशन इत्थे फर्क इदां आ जांदा दसंबर 2019 सानू अकाल तख्त दे उत्ते बुलाया गया सारियां धिरां नूं हाँ जी सारे धिरां नूं उड़ीसा वाले भी आए बंगाल वाले सिलगुड़ी वाले भी आए दिल्ली कमेटी वाले भी गए तो यह भी गए श्रोमणी अकाली कमेटी सी उ सानू कोई खास सुनवाई साड़ी नहीं की जिते हरप्रीत सिंह जी ने सानू बोलन तो पहले ऑर्डर दिता गया सारे मिलकर चलो ए ड्यूटी करो सारे मिलकर चलो पर मिलकर चली तो मैं तां चला ना मेरी गल सुनो जे मेरा विरोध वापस है तो लो जो मेरा विरोध कर रहे मैं पार्टी नहीं बनन दे रहे अदालत लिख के दो ना कि अभी विरोध वापस लें अपना जो विरोध लिख के दिता असं इन मिनता करते कि विरोध वापस लो इन्हें नहीं लिया ਬਾਇਬਲ ਕਲਾਂ ਦੇ ਵਿੱਚ ਜੋ ਕੁਛ ਇਹਨਾਂ ਨੇ ਵਾਪਰਿਆ ਇਹਨਾਂ ਦੀ ਸ਼ਹਿ ਨਾਲ ਵਾਪਰਿਆ ਫਿਰ ਜੇ ਇੱਥੇ ਉਹਨਾਂ ਨੂੰ ਬਚਾ ਰਹੇ ਤਾਂ ਇੱਥੇ ਵੀ ਤਾਂ ਇਹੀ ਸੀਗੇ ਨਾ ਬਚਾਉਣ ਵਾਲੇ ਵੀ ਤਾਂ ਇਹੀ ਸੀਗੇ ਇਹਨਾਂ ਇਹ ਪਾਵਰ ਵਿੱਚ ਨਹੀਂ ਸੀਗੇ ਅਕਾਲੀ ਦਲ ਨੇ ਪਾਵਰ ਵਿੱਚ ਸੀਗਾ ਨਾ ਫਿਰ ਉਹ ਕਿੱਦਾਂ ਬਚ ਕੇ ਦੋਸ਼ੀ ਇੱਥੇ ਇਹ ਨਹੀਂ ਉੱਥੇ ਇਹਨਾਂ ਨੇ ਉੱਥੇ ਬਚਾਉਣ ਦੀ ਕੋਸ਼ਿਸ਼ ਕੀਤੀ ਇੱਥੇ ਇਹਨਾਂ ਨੇ ਖੁਦ ਬਚਾ ਲਿਆ ਇਸ ਗੱਲ ਦਾ ਜਿਹੜਾ ਹੋਰ ਮੁੱਢਲਾ ਰੂਪ ਹੈ ਉਹ ਸਾਨੂੰ ਦੱਸੋ ਕਿ 2017 ਦੇ ਵਿੱਚ ਗੱਲ ਸਾਰਿਆਂ ਦੇ ਸਾਹਮਣੇ ਆ ਜਾਂਦੀ ਆ ਕਿ ਡਾਂਗਮਰ ਸਾਹਿਬ ਦੇ ਵਿੱਚ ਬੇਅਦਬੀ ਕਰਦੇ ਆ ਜਾਂ ਬੋਧੀ ਕਬਜ਼ਾ ਕਰਨ ਦੀ ਕੋਸ਼ਿਸ਼ ਪੂਰੀ ਕਰਦੇ ਆ 2001 ਦੇ ਵਿੱਚ ਕੀ ਹੋਇਆ ਜਿਹੜੀ ਗੱਲ ਕਹਿ ਲਓ ਕਿ 20-21 ਸਾਲ ਪਹਿਲਾਂ ਕੀ ਹੋਇਆ ਦੇਖੋ ਸਭ ਤੋਂ ਵੱਡੀ ਗੱਲ ਹੈਗੀ ਕਿ ਮੈਨੂੰ ਇਹ ਹੈਰਾਨੀ ਹੈਗੀ ਆ ਕਿ 2011 ਦੇ ਵਿੱਚ ਗੁਰਦੁਆਰਾ ਚੁੰਗਥੰਗ ਜਿਹੜਾ ਇੱਕ ਹੋਰ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਉੱਥੇ ਹੈਗਾ ਤਕਰੀਬਨ 90 ਕਿਲੋਮੀਟਰ ਹਾਂ 90 ਕਿਲੋਮੀਟਰ ਥੱਲੇ ਉੱਥੇ ਜਿਹੜਾ ਕਾਰ ਸੇਵਾ ਹੋਈ ਬਾਬਾ ਮੈਂ ਸ਼ਾਇਦ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਨੇ ਕਰਵਾਈ ਸੀ ਉਹ ਦਿੱਲੀ ਕਮੇਟੀ ਦੇ ਸਹਿਯੋਗ ਨਾਲ ਕਰਵਾਈ ਗਈ ਸੀ ਉੱਥੇ ਬਾਬਾ ਯਾਦਵਿੰਦਰ ਸਿੰਘ ਇਹਨਾਂ ਦਾ ਬੰਦਾ ਅੱਜ ਵੀ ਉਸ ਕੇਅਰਟੇਕਰ ਕਹਿ ਸਕਦਾ ਮੈਂ ਉਹਨੂੰ ਤੁਸੀਂ ਜੋ ਮੇਰੇ ਕੋਲ ਮੁੱਖ ਸੇਵਾਦਾਰ ਕਹਿ ਲਓ ਉੱਥੇ ਅੱਜ ਤੱਕ ਕਾਬਜ਼ ਹੈਗੇ ਕਾਰ ਸੇਵਾ ਤਾਂ ਕੀਤੀ ਪਰ ਕਾਬਜ਼ ਵੀ ਇਹੀ ਲੋਕ ਹੈਗੇ ਨੇ ਉਦੋਂ ਦੇ ਅੱਜ ਤੱਕ ਹੁਣ ਉਹ ਕਿੱਦਾਂ ਉਹਨਾਂ ਨੂੰ ਨਹੀਂ ਪਤਾ ਲੱਗਾ ਇੰਨੇ ਸਾਲਾਂ ਦੇ ਵਿੱਚ ਚਲੋ ਮੈਂ ਮੰਨ ਲਿਆ ਕਿ 2001 ਦੀ ਗੱਲ ਹੈਗੀ ਆ 2001 ਦੀ ਗੱਲ ਇਹਨਾਂ ਨੂੰ 2011-12 ਵਿੱਚ ਨਹੀਂ ਪਤਾ ਲੱਗਾ ਮੰਨ ਵੀ ਲਿਆ ਜਾਏ ਹੁਣ ਇਸ ਕੇਸ ਦੇ ਵਿੱਚ ਸਿੱਕਿਮ ਸਰਕਾਰ ਨੇ ਸਾਰੀ ਡਿਟੇਲ ਆਪਣੇ ਹੱਥ ਲਿਖ ਕੇ ਦਿੱਤੀ ਆ ਕਿ ਅਸੀਂ ਇਸ ਗੁਰਦੁਆਰੇ ਦਾ ਕਬਜ਼ਾ ਦਸੰਬਰ 2000 ਵਿੱਚ ਕਬਜ਼ਾ ਲਿਆ ਜੁਲਾਈ 2001 ਵਿੱਚ ਅਸੀਂ ਇਸ ਗੁਰਦੁਆਰੇ ਦੇ ਵਿੱਚ ਜੋ ਸਮਾਨ ਪਿਆ ਸੀ ਸਾਰਾ ਜ਼ਬਤ ਕਰਕੇ ਬਾਹਰ ਕੱਢਿਆ ਉਹ ਸਾਰੇ ਸਮਾਨ ਦੇ ਸਿਰਫ ਮਹਾਰਾਜ ਦੇ ਸਰੂਪ ਦਾ ਨਾਮ ਨਹੀਂ ਹੈ ਬਾਕੀ ਹਰ ਚੀਜ਼ ਵਿੱਚ ਹੈਗੀ ਨਿਸ਼ਾਨ ਸਾਹਿਬ ਤੋਂ ਲੈ ਕੇ ਹਰ ਚੀਜ਼ ਵਿੱਚ ਹੈਗੀ ਉਹ 99 ਚੀਜ਼ਾਂ ਇਹਨਾਂ ਨੇ ਕੱਢੀਆਂ ਬਾਹਰ ਔਰ ਉਹਨਾਂ 99 ਚੀਜ਼ਾਂ ਨੂੰ ਲਿਜਾ ਕੇ ਇਹਨਾਂ ਨੇ 30 ਕਿਲੋਮੀਟਰ ਥੱਲੇ ਲਾਚੇਨ ਹੈਗੀ ਇੱਕ ਜਗ੍ਹਾ ਉੱਥੇ ਲਾਚੇਨ ਵਿੱਚ ਲਿਜਾ ਕੇ ਲਾਚੇਨ ਮੱਠ ਦੇ ਵਿੱਚ ਜਿੱਥੇ ਗੁਰੂ ਨਾਨਕ ਦੇਵ ਜੀ 3 ਨਿਸ਼ਾਨੀਆਂ ਪਈਆਂ ਕੁਝ ਨਿਸ਼ਾਨੇ ਉੱਥੇ ਉਹ ਕੁਝ ਲਾਚੇਨ ਮੱਠ ਦੀ ਦੇ ਦਿੱਤੀਆਂ ਬਾਕੀ ਪਬਲਿਕ ਵਿੱਚ ਵੰਡ ਦਿੱਤੀਆਂ ਇਹ ਗੁਰਦੁਆਰੇ ਸਮਾਨ ਨੂੰ ਵੰਡ ਦਿੱਤਾ ਗਿਆ ਇਹਨੂੰ ਮਤਲਬ ਸਮਝੋ ਕਿ ਲੁੱਟਿਆ ਗਿਆ ਇੱਕ ਤਰੀਕੇ ਲੁੱਟ ਵੰਡ ਦਿੱਤੀ ਗਈ ਨਾ ਪਹਿਲੀ ਗੱਲ ਤਾਂ ਜੇ ਸਰਕਾਰ ਨੇ ਕਬਜ਼ੇ 'ਚ ਲਿਆ ਸੀਗਾ ਤਾਂ ਸਰਕਾਰ ਦੇ ਕਬਜ਼ੇ 'ਚ ਹੋਣਾ ਚਾਹੀਦਾ ਸੀ ਜਦੋਂ ਮਰਜ਼ੀ ਅਸੀਂ ਸਰਕਾਰ 'ਤੇ ਕੇਸ ਕਰਦੇ ਸਰਕਾਰ ਕੋਲ ਵਾਪਸ ਲੈ ਸਿੱਖ ਲੈ ਸਕਦੇ ਆ ਪਰ ਇਹਨਾਂ ਨੇ ਵੰਡ ਦਿੱਤਾ ਇਹ ਉਹਨਾਂ ਦੀ ਲਿਖਤ ਹੈਗੀ ਮੌਜੂਦ ਜਿਹਦੇ ਉੱਤੇ ਮੁੱਖ ਮੰਤਰੀ ਦੇ ਸਾਈਨ ਹੈਗੇ ਨੇ ਚੀਫ ਸਕੱਤਰ ਦੇ ਸਾਈਨ ਹੈਗੇ ਨੇ ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਹੈ ਉਹਦੇ ਮਹਾਰਾਜ ਦਾ ਸਰੂਪ ਨਹੀਂ ਬਾਕੀ ਸਾਰਾ ਸਮਾਨ ਦਿਖਾਇਆ ਮੇਰਾ ਮਤਲਬ ਚਾਹੀ ਇੱਕ ਵੀ ਆਈਟਮ ਚੁੱਕੀ ਹੈ 99 ਆਈਟਮ ਦਾ ਉਹਨਾਂ ਨੇ ਲਿਖ ਕੇ ਦਿੱਤਾ ਮੈਂ ਇਹ ਪੁੱਛਣਾ ਚਾਹੁੰਦਾ ਇਹਨਾਂ ਕਮੇਟੀਆਂ ਕੋਲੋਂ ਜਿਨ੍ਹਾਂ ਨੇ ਲੱਖਾਂ ਰੁਪਏ ਆਪਣੇ ਵਕੀਲਾਂ ਨੂੰ ਦਿੱਤੇ ਆ 2017 ਤੋਂ ਲੈ ਕੇ ਅੱਜ ਤੱਕ ਅਗਰ ਇਹਨਾਂ ਕੋਲੋਂ RTA ਪਾ ਕੇ ਜਾਂ ਇਹਨਾਂ ਕੋਲ ਪੁੱਛਿਆ ਜਾਏ ਇਹਨਾਂ ਦੇ ਵਕੀਲਾਂ ਨੇ ਇਹਨੇ ਕਿੰਨਾ ਖਰਚਾ ਇਹਨਾਂ ਕੋਲੋਂ ਬਣਾ ਚੁੱਕੇ ਨੇ ਕੀ ਕਿਸੇ ਨੇ ਕਾਗਜ਼ ਪੜ੍ਹੇ ਇਹਨਾਂ ਨੇ ਨਾ ਤਾਂ ਇਹ ਮੰਗ ਕੀਤੀ ਕਿ ਇਹ ਚੀਜ਼ਾਂ ਵਾਪਸ ਦਿੱਤੀਆਂ ਜਾਣ ਔਰ ਨਾ ਹੀ ਇਹਨਾਂ ਨੂੰ ਅੱਜ ਤੱਕ ਇਹ ਪਤਾ ਲੱਗਾ ਜਾਂ ਕਿ ਮਤਲਬ ਲਾਪਰਵਾਹੀ ਦੀ ਗੱਲ ਕਰ ਰਿਹਾ ਇਹਨਾਂ ਦੀ ਮੈਂ ਜਾਣਕਾਰੀ ਹੋਏਗੀ ਕਿ ਗੁਰੂ ਨਾਨਕ ਸਾਹਿਬ ਦੀਆਂ 3 ਚੀਜ਼ਾਂ ਜੋ ਲਾਚੇਨ ਮੱਠ ਵਿੱਚ ਪਈਆਂ ਸੀਗੀਆਂ ਗੁਰੂ ਨਾਨਕ ਸਾਹਿਬ ਦਾ ਚੋਲਾ ਕਮੰਡਲ ਅਤੇ ਪੈਰਾਂ ਦੇ ਨਿਸ਼ਾਨ ਇੱਕ ਪੱਥਰ ਉੱਤੇ ਇਹ ਤਿੰਨੋਂ ਆਈਟਮਾਂ ਵੀ ਉਹਨਾਂ ਨੇ ਗੈਪ ਕਰ ਦਿੱਤੀਆਂ ਇਹ 2014-15 ਤੋਂ ਦਿਖਾਉਣੇ ਲੋਕਾਂ ਨੂੰ ਬੰਦ ਕਰ ਦਿੱਤੇ ਤੁਸੀਂ ਕੋਈ ਚਾਰਾਜੋਈ ਕੀਤੀ ਇਹਨਾਂ ਨਿਸ਼ਾਨਾਂ ਲਈ ਕਿਉਂਕਿ ਪਹਿਲਾਂ ਤਾਂ ਮੇਰਾ ਧਿਆਨ ਕੇਸ ਵੀ ਸੀਗਾ ਪਰ ਮੈਂ ਕੇਸ ਵਿੱਚ ਜਦੋਂ ਦੇਖਿਆ ਮੈਂ ਫੇਲ ਹੋ ਰਿਹਾ ਮੈਨੂੰ ਇਹ ਚੱਲਣ ਫੇਲ ਦਾ ਮਤਲਬ ਇਹ ਨਹੀਂ ਕਿ ਮੈਂ ਡਰਦਾ ਮਾਰਾ ਹਟ ਗਿਆ ਮੇਰਾ ਕਹਿੰਦਾ ਇੰਨੀ ਰੁਕਾਵਟਾਂ ਇਹਨਾਂ ਨੇ ਪਾਈਆਂ ਇਕੱਲਾ ਬੰਦਾ ਲੜ ਰਿਹਾ ਕਿੰਨਾ ਕਿੱਥੇ ਤੱਕ ਮੈਂ ਇਹਨਾਂ ਕਮੇਟੀਆਂ ਨਾਲ ਇਹਨਾਂ 3 ਕਮੇਟੀਆਂ ਦੇ ਸਾਂਝੇ ਫਰੰਟ ਨਾਲ ਲੜਨਾ ਕੋਈ ਸੌਖਾ ਕੰਮ ਹੈ ਉਹ ਮੈਂ ਇਕੱਲਾ ਬੰਦਾ ਲੜ ਰਿਹਾ ਅਤੇ ਮੇਰਾ ਧਿਆਨ ਜ਼ਰੂਰ ਵੰਡਿਆ ਹੋਇਆ ਸੀ ਅਤੇ ਮੈਨੂੰ ਇਹ ਨਹੀਂ ਦਿਸ ਰਿਹਾ ਮੈਂ ਕਰਾਂ ਕੀ ਉਹ ਕੁਦਰਤੀ ਇੱਥੇ ਮੈਂ ਬੈਠਾ ਸੀਗਾ ਅਤੇ ਇੱਕ ਦਿਨ ਮੈਂ ਇੱਥੇ ਹਾਂ ਆਹ ਮੋਦੀ ਦੀ ਮੀਟਿੰਗ ਦੇਖੀ ਦੇ ਵਿੱਚ ਅਤੇ ਮੈਂ ਉੱਥੇ ਲਾਲਪੁਰਾ ਨੂੰ ਮੋਦੀ ਸਾਹਿਬ ਦੇ ਨਾਲ ਦੇਖਿਆ ਇਕਬਾਲ ਸਿੰਘ ਲਾਲਪੁਰਾ ਨੂੰ ਮੈਨੂੰ ਇਹ ਪਤਾ ਸੀ ਘੱਟ ਕੌਮੀ ਗਿਣਤੀ ਦਾ ਇਹ ਮੁਖੀ ਹੈ ਜਦੋਂ ਮੈਂ ਉਹਦੇ ਨਾਲ ਦੇਖਿਆ ਤਾਂ ਮੇਰੇ ਦਿਮਾਗ ਫੁਰਨਾ ਆਇਆ ਕਿ ਮੈਂ ਇਸ ਬੰਦੇ ਨੂੰ ਅਪਰੋਚ ਕਰਾਂ ਘੱਟੋ ਘੱਟ ਆਪਣਾ ਦਾਅਵਾ ਤਾਂ ਪੇਸ਼ ਕਰਾਂ ਹੋਏ ਨਾ ਹੋਏ ਤਾਂ ਮੈਂ ਜ਼ਿੰਮੇਦਾਰ ਨਹੀਂ ਉਹ ਗੁਰੂ ਮਹਾਰਾਜ ਜਾਣੇ
जिसका कार्य तिथि किया मानस क्या बेचारा राम, मैं अपना काम करता कि गुरु महाराज जाने। मैं हूँ इकबाल सिंह लालपुरा मुखी है, मैं उन मीटिंग कितना अरेंज करा, मैं सोचता रहा। मैं फिर हरविंदर सिंह सरना फोन किया, परमजीत सिंह सरना का फोन नंबर मेरे को गुआच गया सी, बाई चांस कुछ चाल हो गए, मैं टच विच नहीं सी। मेरे फोन से हरविंदर सिंह सरना का नंबर मिला, मैं उन्होंने गल की, उन्होंने को मेरा फोन नंबर पिया सी, उन्होंने पूछा रंधावा साहब की गल होगी। मैं क्या मैंने थोड़ी मदद की लड़ है, कहते की दसो। मैं क्या मैं आ काम करना चाहता, मेरी इकबाल सिंह लालपुरा मुलाकात करा दो, हो जाएगी। उन्होंने कॉन्टैक्ट किया, टाइम टूम लिया, तो मैं चला गया ईद के अगले दिन। ईद शायद 3 तरीक की होनी या 4 तरीक थोड़ी देनी, हाँ, तो मैं ईद के अगले दिन उसे चला गया। स्टाफ ने मैनू ज़्यादा कोऑपरेट नहीं किया, मैं 4 घंटे वेट की। स्टाफ मैंने कहता रहा कि तुम एप्लीकेशन थले दे दो, अभी पढ़ लेंगे, सुनवाई करेंगे, जो अगर भेजनी होगी भेज देंगे। मैं क्या नहीं, मैं इतने फाइलें इस टेबल तो उस टेबल तक घुमा ले नहीं आया, मैं लालपुरा नाल मिल के अपनी गल रखने के बाद फिर देखांगा मैं की करना की नहीं करना। जे कोई पॉजिटिव मैनू गल मिलेगी, जे मैं देखांगा मैनू सहयोग मिल रहा, भरोसा मिल रहा, तब तो मैं मूव करांगा, नहीं तो फिर मैं वापस चले जाऊँगा। खैर रब का बाणा वरत्या, मैं धन्यवादी हाँ इकबाल सिंह लालपुरा का। चंगे माड़े दिनों लोग कहते नहीं, पर मैं जो कहते वाह पै जाने जो राह पै जानी, भाई मेरा वाह भी पै तो राह भी पै। मैं उन्होंने मिलिया, उन्होंने गल सुनी, उन्होंने पहला कहा हाँ जी रंधावा साहब दसो की गल है, बिठाया मैंने मेरे से, मैं बैठा। मैं कहा सर आप तुम देखो, उन्हें कागज लैके पढ़ने शुरू किए। मैं कहा जी मेरी पहले 2 पेज से कंप्लेंट है, इस तो बाद एक्सप्लेनेशन हैगी है कि मैं की किस चीज़ में क्यों मंगदा। यह गुरु नानक की 3 निशानी है, हूँ बोधी बदल गए ने, 5 साल तो चीज़ें इन्होंने को जरूर सी, गुरु नानक की चीज़ें इन्होंने समझ सी, पर हूँ ये बदल चुके हैं। जब इन्होंने गुरुद्वारा अपने कब्जे ले लिया, गुरु नानक देव जी निशाने मिटाने शुरू कर दी, तो भाई हूँ मैंने इन्होंने कोई इतबार नहीं रहा। अभी 3 चीज़ा साड़ी सिख कौम की अमानत है, ये 3 चीज़ा सू वापस कित जाए। गुरुद्वारा तुम लुट लिया, चलो वो भी मैं भुल जाना, 2001 की गल है, 20 साल हो गए, चलो मिट्टी पाओ, पर यह 3 निशाने साड़ी सिख कौम वापस करो। गुरु की याद है, गुरु की याद है। वह बंदा एक सीनियर अफसर है, पुराना IPS है, वो एक मिनट लिए मेरे मुँह वाल देखता रहा, फिर उठ खड़ा हुआ अपनी सीट पर। उठते सर उन्हें पहले मैं अपनी गल वकड़ी च लिया, कहता रंधावा साहब साढ़े को बंदे बहुत आते हैं पर रौला पा आते हैं, कम करा कोई नहीं आता, तुम कम करा आए हो और अपने लिए नहीं आए, तुम गुरु नानक देवी कम ले कौम के कम लिए आए हो। मैं तुम्हें भरोसा देना कि यह काम अज तो बाद मेरी रिस्पोंसिबिलिटी की, मेरा काम होएगा, मैं भी गुरुदास जी का यह काम मैं करूँगा, तुम मेरे से भरोसा रखो। उन्हें इन्ना कहा तो फिर मैं कंप्यूटर को दी। हूँ अगे अपडेट की है मैं अजे जानकारी नहीं, नहीं। हूँ तुम इतने कंप्लेट कौमी घट गिणती कमिश्न दे आए, हाँ दिया है मुखी, उन्होंने कोई तुम अगली तरीक दी है? नहीं तरीक नहीं थी, उन्होंने इनू PMO और प्राइम मिनिस्टर और मुख गृह मंत्रालय उन्होंने भेजती थी, उस तो अगे वो सिक्किम सरकार में जाएगी, उन्होंने को जवाब तलब भी करूंगे तो की आवाज है जवाब उन्होंने को अजे मैं मैं कॉन्टैक्ट नहीं हुआ, तुम दसनगे, हाँ जी दसूंगे कि जवाब है कि नहीं कितने की है। चलो ये गल जाननी साढ़े लिए बड़ी दिलचस्प होगी कि जिड़िया 3 निशानियां तुम गुरु नानक देव जी महाराज दियाँ दसियां, वो इस वे कितने पईया हुई? वो लाचेन मठ विच डांगमर तो 30 किलोमीटर पर। की तुसी उत्थे जा के दर्शन कर सकते हो? नहीं करते, उन्होंने 2014-15 तो उन्होंने दिखाना बंद कर दिया। इतने हर 5 दिन चेतिया जाते होंगे जी, पहले इतने उन्होंने अपने एफिडेविट चीज़ लिख के दी है कि 2014-15 तो चीज़ें दिखाने बंद कर दी, यानी कि यह चीज़ा वो मास्टर पदर संभव जो बहुत गुरु वो नाम करना चाहते हैं कि वो, क्योंकि ये कहते हैं वो आया गुरु नानक देव जी आए नहीं इतने, इस करके निशाने भी नाम करना चाहते हैं। पपल भरा जी मैं एक गल दसा सिख कौम, एक खास गल दसदा, खाली मंग करना मायने नहीं रखता। मंग करने मैं कहना कृपान श्री साहब मेरी हैगी, मैं सबूत भी तो देंगा कि मेरी क्यों हैगी, कोई तथ्य नाल गल दसनी पौ, हाँ तथ्य नाल। मैं थोड़े तथ्य आज थोड़े सामने कैमरे के तथ्य खोल देना, सिख कौम जान लवे। मैं सिख कौम एक भरोसा देना, किसी भी मामले चाहे पूरी यूनिवर्सिटी आ जाए, सिक्किम की इतिहास के प्रोफेसर आ जाए, सिक्किम सरकार आ जाए, कोई भी आ जाए, मैं हर एक गल कर सकता, मेरे को पूरे तथ्य पूरे सब कुछ प्रमाणित मौजूद ने। इस गल दे कि गुरु नानक देव जी महाराज डांगमर साहब गए, हाँ मेरे को सारे प्रमाणित सबूत मौजूद ने और 20 सबूत मेरे को मौजूद है ने। और ये शायद ये भी है कि जोड़ा निशानी है गुरु साहब की है, ये भी तो वखरे है। हुण चोले की गल कर ली आप, इतने मैं गल रोकदा चोले ते मैं आउणा। तुसीं भी तथ्यां की गल कर रहे हो जिदे तुसीं मंगा रहे हो, चाहे सिक्किम की यूनिवर्सिटी आ जाए, उत्थे हाई कोर्ट के चोटी के वकील आ जाए, जो विरोध खड़न वाले हो, कोई आ जाए, तुसीं ये तथ्य
जे ता वाह पेश दिल्ली कमेटी तुहाड़े कहण अनुसार श्रोमणी गुरुद्वारा प्रबंधक कमेटी जां कोई होर नहीं चलन दिंदे की तुसीं अपने तत्थ उन्हां नूं नहीं दिओगे भी ये लड़ लैण केस नहीं दे सकदा मैं इन्हां दे इस बार करदा ही नहीं इन्हां ने जिन्हां ने अकाल तख्त दे हुकम दी उलंघना कर दी जिन्होंने कहा कि मिलकर चलो इन्हें की मिलकर चले इन्हें मेरी मेरे खिलाफ विरोध मेरा वापस नहीं लिया अभी तक मैं इन्होंने किस मुंह नाल बार कर चलो तुहाड़ी ये भी गल सुन ली कि उत्थे तालमेल इन्होंने नहीं बनाया तख्त साहब के हुक्म अनुसार तुहाड़ी गल ये भी सुन ली हुण इस तों अगली गल जिहड़ा उस केस दे विच तुहानू पार्टी नहीं बनाया जा रहा अजे तक टिल डेट तुहानू पार्टी नहीं बनाया गया तुहाडे दस्सण मुताबक फिर तुहानू पार्टी नहीं बनाया जा रहा फिर तां तुहाडे तत्थ किस काम आउणगे सवाल इस गल दा ਜਿਹੜਾ ਕਾਨੂੰਨ ਕਹਿੰਦਾ ਪਾਰਟੀ ਦਾ ਉਹਨਾਂ ਨੂੰ ਬਣਾਉਣਾ ਪੈਣਾ ਮੈਨੂੰ ਅੱਜ ਬਣਾਉਣ ਸਾਲ ਨੂੰ ਬਣਾਉਣ ਦੋ ਸਾਲ ਬਣਾਉਣ ਮੈਨੂੰ ਤੰਗ ਕਰ ਸਕਦੇ ਆ ਬਣਾਉਣਾ ਉਹਨਾਂ ਨੇ ਜ਼ਰੂਰ ਪੈਣਾ ਔਰ ਮੇਰੇ ਉੱਤੇ ਮਹਾਰਾਜ ਦੀ ਆਪਣੀ ਕਿਰਪਾ ਹੈ ਗੁਰੂ ਨਾਨਕ ਸਾਹਿਬ ਦੀ ਹਾਂ ਮੈਨੂੰ ਖੁਸ਼ੀ ਹੈ ਜੇ ਅਸੀਂ 2 ਕਰੋੜ 3 ਕਰੋੜ 2.5 ਕਰੋੜ ਜਿੰਨੇ ਵੀ ਬੰਦੇ ਹੈਗੇ ਹਾਂ ਇੱਕ ਤਾਂ ਗੁਰੂ ਸਾਹਿਬ ਨੇ ਮੈਨੂੰ ਉਹਦੀ ਸੇਵਾ ਦਿੱਤੀ ਮੰਗੂ ਮਠ ਵਿੱਚ ਮੈਂ ਤੰਗ ਹੋਇਆ ਓ ਸੋਰੀ ਚਿਕਨ ਦੇ ਵਿੱਚ ਮੈਂ ਤੰਗ ਹੋਇਆ ਪਰ ਮੰਗੂ ਮਠ ਦੇ ਵਿੱਚ ਮੈਨੂੰ ਰਿਵਾਰਡ ਵੀ ਮਿਲ ਗਿਆ ਦੁਬਾਰਾ ਚਾਲੂ ਕਰਾਂਗਾ ਇਹ ਕੋਰੋਨਾ ਕਰਕੇ ਕੁਛ ਟਾਈਮ ਬੰਦ ਰਿਹਾ ਔਰ ਮੇਰੇ ਕੋਲ ਦੂਜੀ ਸਮੱਸਿਆ ਪੈਂਦੀ ਹੈ ਕਿ ਮੈਂ ਪੈਸਾ ਕਿੱਥੋਂ ਲਿਆਵਾਂ ਪੈਸਾ ਤੇ ਲੋਕਾਂ ਕੋਲ ਦੱਸਾਂ ਦੀ ਮੰਗਾਂਗਾ ਮੈਂ ਇਹ ਪੁੱਛਣ ਹੀ ਲੱਗਾ ਵਾਂ ਮੈਂ ਬਿਨਾਂ ਕੀ ਤੁਹਾਡੀ ਕੋਈ ਸੰਸਥਾ ਵਾ ਨਹੀਂ ਕੋਈ ਸੰਸਥਾ ਨਹੀਂ ਹੈ ਮੈਂ ਇਹਨਾਂ ਸ਼ੁਕਰਗੁਜ਼ਾਰ ਹਾਂ ਸੰਗਤ ਦਾ ਕਿ 5-6 ਲੋਕ ਮੈਨੂੰ ਦੇਖਦੇ ਹੋਏ ਸੰਗਤਾਂ ਦੇ ਕਹਿਣ 'ਤੇ ਹੀ ਮੈਂ ਗਿਆ ਸੀ ਫੇਸਬੁੱਕ ਦੇ ਉੱਤੇ ਕਿ ਤੁਸੀਂ ਉੱਥੇ ਚਲੇ ਜਾਓ ਪੈਸੇ ਕਰਕੇ ਦਿੱਤੇ ਸੀ ਮੈਨੂੰ ਨਹੀਂ ਸੀ ਪਤਾ ਕਿਸ ਸੰਗਤ ਕਿਵੇਂ ਸਹਿਯੋਗ ਕਰਦੀ ਹੈ ਤੁਹਾਡਾ ਸੰਗਤ ਮੈਨੂੰ ਮੇਰੇ ਬੈਂਕ ਅਕਾਊਂਟ 'ਚ ਪੈਸਾ ਪਾ ਦਿੰਦੀ ਹੈ ਵੈਸੇ ਪੈਸਾ 1 ਤਰੀਕ ਤੋਂ ਜੋਗਾ ਹੀ ਹੁੰਦਾ ਕਦੀ ਕਦੀ 2 ਤਰੀਕ ਜੋਗਾ ਪੈਸਾ ਇਸ ਤੋਂ ਜ਼ਿਆਦਾ ਪੈਸਾ ਮੇਰੇ ਕੋਲ ਨਹੀਂ ਆਇਆ ਕਦੇ ਉਹਦੀ ਪਾਰਦਰਸ਼ਤਾ ਤੁਸੀਂ ਦੱਸ ਦਿੰਦੇ ਹੋ ਕਿ ਤੁਹਾਨੂੰ ਇੰਨੀ ਸਾਥ ਮਿਲ ਗਿਆ ਪਾਰਦਰਸ਼ਤਾ ਕਿਹਨੂੰ ਦੱਸਣੀ ਮੇਰੇ ਵਕੀਲ ਸਾਹਿਬ ਜਾਂਦੇ ਨੇ ਨਾਲ ਤਾਂ ਉਹਦੇ ਵੇਲੇ ਗੱਲ ਉਹਨਾਂ ਨੂੰ ਪਤਾ ਕਿ ਅਸੀਂ ਜਾਂਦੇ ਕਿੱਦਾਂ ਹੈਗੇ ਸਾਡੇ ਕੋਲ ਕਿੰਨਾ ਖਰਚਾ ਹੁੰਦਾ ਉਹ ਜਾਂਦੇ ਆ ਅੰਮ੍ਰਿਤਪਾਲ ਵੀ ਮੇਰੇ ਨਾਲ ਜਾਂਦਾ ਰਿਹਾ ਘੱਟੋ ਘੱਟ ਮੇਰੇ ਨਾਲ ਜਿਹੜੇ 5-6 ਤੋਂ ਬੰਦੇ ਵਰਤ ਰਹੇ ਨੇ ਉਹ ਵੀ ਤਾਂ ਦੱਸ ਸਕਦੇ ਆ ਨਾ ਇੱਕ ਗੇੜੇ ਦਾ ਕਿੰਨਾ ਖਰਚਾ ਲੱਗਦਾ ਗਰਮੀਆਂ ਦੇ ਵਿੱਚ ਅੱਜ ਕੱਲ੍ਹ ਗੇੜਾ ਹੁਣ ਤਾਂ ਦੁੱਗਣਾ ਖਰਚਾ ਹੁੰਦਾ ਗਰਮੀਆਂ ਦੇ ਵਿੱਚ ਥੋੜ੍ਹਾ ਗਰਮੀਆਂ ਨਿਕਲ ਜਾਂਦੇ ਜਿਹੜੇ ਸਿਆਲਾਂ ਦੇ ਆਲੇ ਦੁਆਲੇ ਦਿਨ ਹੁੰਦੇ ਥੋੜ੍ਹੇ ਉਹ ਥੋੜ੍ਹਾ ਘੱਟ ਲੱਗਦਾ ਅੱਜ ਕੱਲ੍ਹ ਮੈਂ ਸਮਝਦਾ ਹੁਣ ਜਿੱਦਾਂ ਮੇਰੀ 7 ਤਰੀਕ ਹੈਗੀ ਕੋਰਟ ਦੀ ਮੇਰੇ ਖਿਆਲ ਆ ਸਾਡਾ ਮੇਰਾ ਔਰ ਮੇਰੇ ਵਕੀਲ ਸਾਹਿਬ ਆਉਣ ਜਾਣ ਦਾ ਖਰਚਾ 70-80 ਹਜ਼ਾਰ ਰੁਪਏ ਪੈ ਜਾਏਗਾ ਅੱਛਾ ਉੱਥੇ ਰਹਿਣ ਦਾ ਵੀ ਰਹਿਣ ਦਾ ਖਰਚਾ ਆਉਣ ਜਾਣ ਦਾ ਟਿਕਟ ਦਾ ਖਰਚਾ 40,000 ਦੇ ਟਿਕਟਾਂ ਤੇ ਲੱਗੇ 2 ਟਿਕਟਾਂ ਦੇ ਆਉਣ ਜਾਣ ਦਾ 40,000 ਆਉਣ ਜਾਣ ਦਾ ਟਿਕਟਾਂ ਤੇ ਲੱਗੇ ਹੁਣ 5 ਤਰੀਕ ਅਸੀਂ ਜਾਵਾਂਗੇ ਤੇ 9 ਤਰੀਕ ਵਾਪਸ ਆਵਾਂਗੇ ਤੇ ਉਹਦੇ ਵਿੱਚ ਹੋਟਲ ਦੇ ਕਿਰਾਏ ਵੀ ਹੋ ਗਏ ਖਾਣਾ ਪੀਣਾ ਹੋ ਗਿਆ ਟੈਕਸੀ ਦਾ ਕਿਰਾਇਆ ਹੋ ਗਿਆ ਮੈਂ ਆਪਣੇ ਮਾਧਿਅਮ ਰਾਹੀਂ ਤੁਹਾਨੂੰ ਕਹਿੰਦਾ ਕਿ ਤੁਸੀਂ ਸਿੱਖਾਂ ਤੱਕ ਇਹ ਗੱਲ ਕਹਿ ਸਕਦੇ ਹੋ ਕਿ ਜਿਹੜੇ ਕੋਈ ਦਾਨ ਦਸਵੰਧ ਵਾਲੇ ਸਿੱਖ ਨੇ ਉਹ ਤੁਹਾਨੂੰ ਪੁੱਛ ਕੇ ਚਾਹੇ ਕੋਈ ਤੁਹਾਡੀ ਜਹਾਜ਼ ਦੀ ਟਿਕਟ ਹੀ ਕਰਵਾ ਦਿਆ ਇਹੋ ਚਾਹੁੰਦੇ ਤੁਸੀਂ ਆਪਣੀ ਗੱਲ ਕਹਿ ਸਕਦੇ ਹੋ ਹਾਂ ਚਲੋ ਇੱਕ ਇੱਕ ਵੱਖਰਾ ਇਸ਼ੂ ਹੋ ਗਿਆ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਦਿੱਲੀ ਇਹਨਾਂ ਕਮੇਟੀਆਂ ਨੇ ਜਦੋਂ ਤਰੀਕਾ ਲੈਂਦੀਆਂ ਨੇ ਨਾ ਉਹ ਪੈਸਾ ਮੇਰਾ ਖਰਾਬ ਹੁੰਦਾ ਇਹਨਾਂ ਕੋਲ ਗੁਰੂ ਦੀ ਗੋਲਕਾਂ ਹੈਗੀਆਂ ਨੇ ਇਹਦੇ ਵਕੀਲ ਵੀ ਪੈਸੇ ਲੈਂਦੇ ਨੇ ਮੇਰੇ ਤਾਂ ਵਕੀਲ ਹੀ ਵਿਚਾਰਾ ਗੁਰੂ ਦਾ ਸੇਵਾਦਾਰ ਹੈ ਉਹ ਮੇਰੇ ਕੋਲ ਪੈਸਾ ਨਹੀਂ ਲੈਂਦਾ ਅੰਮ੍ਰਿਤਪਾਲ ਸਿੰਘ ਬਰਜਿੰਦਰ ਸਿੰਘ ਲੂੰਬਾ ਅੰਮ੍ਰਿਤਪਾਲ ਸਿੰਘ ਕੇਸ ਤੋਂ ਬਾਹਰ ਹੋ ਚੁੱਕੇ ਨੇ ਹੁਣ ਤੁਹਾਡੀ ਅਗਲੀ ਤਰੀਕ ਕਦੋਂ 7 ਜੂਨ ਉਹਦੀਆਂ ਟਿਕਟਾਂ ਦਾ ਪ੍ਰਬੰਧ ਤੁਹਾਡੇ ਕੋਲ ਪੈਸੇ ਹੈ ਹਾਂ ਕਰ ਲਿਆ 7 ਜੂਨ ਦਾ ਇਸ ਟਿਕਟ ਦਾ ਮੇਰੇ ਕੋਲ ਪ੍ਰਬੰਧ ਹੈ 1 ਮਿੰਟ ਰੁਕਿਓ ਵੇਖੋ ਜੀ ਇਹ ਆ ਸਿੱਖ ਦੀ ਇਮਾਨਦਾਰੀ ਇਮਾਨਦਾਰੀ ਤੁਸੀਂ ਗੱਲਾਂ 'ਚੋਂ ਹੀ ਨੋਟ ਕਰਨੀ ਹੁੰਦੀ ਹੈ ਮੈਂ ਕੋਈ ਇਹ ਦਾਅਵਾ ਨਹੀਂ ਕਰਦਾ ਕਿ ਕਿੰਨੇ ਇਮਾਨਦਾਰ ਨੇ ਪਰ ਮੈਂ ਸਵਾਲ ਪੁੱਛਿਆ ਕਿ 7 ਜੂਨ ਨੂੰ ਜਿਹੜੀ ਟਿਕਟ ਆ ਇਹਨਾਂ ਨੇ ਜਹਾਜ਼ 'ਤੇ ਸਿੱਕਮ ਜਾਣਾ ਦਿੱਲੀ ਤੋਂ ਕੀ ਇਹਨਾਂ ਕੋਲ ਟਿਕਟ ਹੈ ਅਤੇ ਇਹਨਾਂ ਨੇ ਕਿਹਾ ਹਾਂਜੀ ਹੈ ਸੋ ਇਸ ਅਸੂਲਨ ਤੌਰ 'ਤੇ ਤੁਸੀਂ ਸਾਡੇ ਕੋਲ ਇਹਨਾਂ ਦਾ ਫੋਨ ਨੰਬਰ ਲੈ ਕੇ ਹਾਲ ਚਾਲ ਪੁੱਛ ਲਿਆ ਕਰੋ ਕਿ ਕੀ ਭਾਈ ਜੀ ਜਿਹੜਾ ਤੁਸੀਂ ਕੇਸ ਫਾਈਟ ਕਰ ਰਹੇ ਹੋ ਪੰਥ ਲਈ ਕਰ ਰਹੇ ਹੋ ਗੁਰੂ ਦੀਆਂ ਨਿਸ਼ਾਨੀਆਂ ਵਾਪਸ ਲਿਆਉਣ ਲਈ ਕਰ ਰਹੇ ਹੋ ਤੁਹਾਡਾ ਕੋਈ ਸਾਥ ਵੀ ਦੇ ਰਿਹਾ ਅਜਿਹੇ ਸਿੱਖਾਂ ਦਾ ਸਾਥ ਦੇਣਾ ਬਣਦਾ ਜਿਹੜੇ ਇਸ ਤਰੀਕੇ ਨਾਲ ਬੜੀ ਇਮਾਨਦਾਰੀ ਨਾਲ ਗੱਲ ਰੱਖ ਰਹੇ ਆ ਹੁਣ ਗੱਲ ਚੋਲਾ ਸਾਹਿਬ ਦੀ ਕਹਿ ਰਹੇ ਸੀ ਦੇਖੋ ਮੈਂ ਅਰਜ ਕਰ ਰਿਹਾ ਚੋਲਾ ਸਾਹਿਬ ਕਮੰਡਲ ਔਰ ਪੈਰਾਂ ਦੇ ਨਿਸ਼ਾਨ 3 ਚੀਜ਼ਾਂ ਆਪਾਂ ਲੈ ਕੇ ਚੱਲਦੇ ਹਾਂ ਚੋਲਾ ਤਾਂ ਸਾਡੇ ਕੋਲ ਡੇਰਾ ਬਾਬਾ ਨਾਨਕ ਵੀ ਗੁਰੂ ਨਾਨਕ ਦੇਵ ਜੀ ਦਾ ਪਿਆ ਉਹ ਕਹਿੰਦੇ ਇੱਕ ਚੋਲਾ ਉੱਥੇ ਵੀ ਪਿਆ ਹੋਇਆ ਕਿਤੇ ਸਾਊਦੀ ਅਰਬ ਵਿੱਚ ਕਿਸੇ ਜਗ੍ਹਾ ਦੇ ਉੱਤੇ ਸਿਆਤੋ ਫਕੀਰ ਬਾਬਾ ਨਾਨਕ ਦੀ ਕਿਤਾਬ ਦੇ ਮੁਤਾਬਿਕ ਪਰ ਫਿਰ ਵੀ ਮੇਰੇ ਵੱਲੋਂ ਕਹਿੰਦਾ ਚੋਲੇ ਗੁਰੂ ਨਾਨਕ ਜੀ ਦੇ ਇਕੱਲਾ ਇੱਕ ਸਿੱਕ ਵੀ ਨਹੀਂ ਪਿਆ ਇੱਥੇ ਵੀ ਸਾਡੇ ਕੋਲ ਪਿਆ ਸੋ ਅਸੀਂ ਮੰਨ ਸਕਦੇ ਹਾਂ ਕਿ ਚੋਲਾ ਇੱਥੇ ਵੀ ਗੁਰੂ ਨਾਨਕ ਜੀ ਦਾ ਹੋਤਾ ਕਿਉਂਕਿ ਇੱਕ ਚੋਲਾ ਸਾਡੇ ਕੋਲ ਮੌਜੂਦ ਹੈ ਅਤੇ ਚੋਲਾ ਉੱਥੇ ਵੀ ਹੈ ਚੋਲਾ ਇੱਕ ਚੋਲਾ ਇੱਥੇ ਇੱਕ ਚੋਲਾ ਉੱਥੇ ਪਰ ਕੀ ਮਾਸਟਰ ਪੱਧਰ ਸਭ ਚੋਲਾ ਪਾਉਂਦਾ ਸੀ ਜਿਹੜੇ ਬੋਧ ਗੁਰੂ ਦੇ ਨਾਂ 'ਤੇ ਕਹਿੰਦੇ ਆ ਉਹਨੇ ਕਦੀ ਚੋਲਾ ਪਾਇਆ ਨਹੀਂ ਉਹਨੂੰ ਉਹਦੀ ਡਰੈਸ ਕਹਿੰਦੇ 3 ਟਾਇਰ 3 ਤਹਿ ਵਾਲੀ ਡਰੈਸ ਪਾਉਂਦਾ ਸੀ ਜਿਹੜੀ ਅੱਜ ਤੁਸੀਂ ਲਾਮਿਆਂ ਨੂੰ ਪਾਉਂਦੇ ਦੇਖਦੇ ਹੋ ਲਾਲ ਪੀਲੇ ਕੱਪੜੇ ਪਾਏ ਹੁੰਦੇ ਲਾਮਿਆਂ ਨੇ ਉਹਦੇ ਕੱਪੜੇ ਦਿੱਤੇ ਹੋਏ ਇਹ ਹੈਗੇ ਆ 1200 ਸਾਲ ਪਹਿਲਾਂ ਉਹਨੇ ਇਹ ਡਰੈਸ ਜਿਹੜੀ ਲਾਮਿਆਂ ਨੂੰ ਦਿੱਤੀ ਸੀ
ਇਹ ਅੱਜ ਵੀ ਉਹੀ ਪਾਉਂਦੇ ਨੇ ਇਹੀ ਕੱਪੜੇ ਉਹ ਪਾਉਂਦਾ ਸੀ ਜਿਹੜਾ ਬੋਧੀ ਭਿਕਸ਼ੂਆਂ ਦਾ ਬਾਣਾ ਬੋਧੀ ਭਿਕਸ਼ੂ ਦਾ ਬਾਣਾ ਜਿਹੜਾ ਧਰਮਸ਼ਾਲਾ ਵਗੈਰਾ 'ਚ ਆਮ ਦੇਖਦੇ ਹੋ ਦਲਾਈ ਲਾਮਾ ਨੂੰ ਪਾਏ ਦੇਖਦੇ ਹੋ ਇਹ ਮਾਸਟਰ ਪਰਦਨ ਸਿੰਘ ਵੱਲੋਂ ਦਿੱਤਾ ਹੋਇਆ ਔਰ ਮਾਸਟਰ ਪਰਦਨ ਸਿੰਘ ਇਹ ਕੱਪੜੇ ਪਾਉਂਦਾ ਉਹਨੇ ਕਦੀ ਚੋਲਾ ਪਾਇਆ ਹੀ ਨਹੀਂ ਇਸ ਕਰਕੇ ਜੇ ਕੋਈ ਕਹੇ ਚੋਲਾ ਉਹਦਾ ਤਾਂ ਬੰਦਾ ਤੁਸੀਂ ਆਪ ਹੀ ਸੋਚਦੇ ਝੂਠਾ ਕਿੰਨਾ ਆਏਗਾ ਦੂਜਾ ਲਵਾ ਲੈਂਦੇ ਆਪਾਂ ਕਮੰਡਲ ਦਾ ਗੁਰੂ ਨਾਨਕ ਦੇਵ ਜੀ ਦੀ 500 ਫੋਟੋਆਂ ਦੇਖ ਲਓ ਗੁਰੂ ਨਾਨਕ ਦੇਵ ਜੀ ਕੋਲ ਕਮੰਡਲ ਪਿਆ ਹੋਗਾ ਜਾਂ ਰੱਖਿਆ ਹੋਗਾ ਮੈਂ ਇਹ ਨਹੀਂ ਕਹਿੰਦਾ ਫੋਟੋ ਔਥੈਂਟਿਕ ਹੈ ਪਰ ਗੁਰੂ ਨਾਨਕ ਦੇਵ ਜੀ ਕੋਲ ਕਮੰਡਲ ਦਿਖਾਈ ਦੇਵੇਗਾ ਮਾਸਟਰ ਪਦਮ ਸੰਭਵ ਇੱਕ ਅਘੋਰੀ ਤਾਂਤਰਿਕ ਜਿਹਨੂੰ ਕਹਿ ਦਿਓ ਤਾਂਤਰਿਕ ਸੀਗਾ ਇਹਦੇ ਹੱਥ ਵਿੱਚ ਖੋਪੜੀ ਦਾ ਕੋਲਾ ਸੀਗਾ ਬੰਦੇ ਦੀ ਖੋਪੜੀ ਹੁੰਦੀ ਨਾ ਉਹਦਾ ਇਹਨੇ ਕੋਲਾ ਬਣਾਇਆ ਸੀਗਾ ਉਹ ਕੋਲਾ ਇਹਦੇ ਹੱਥ 'ਚ ਹੁੰਦਾ ਸੀ ਜਿਹਦੇ ਵਿੱਚ ਸ਼ਰਾਬ ਪੀਂਦਾ ਸੀ ਜਾਂ ਖੂਨ ਪੀਂਦਾ ਸੀ ਇਹਨਾਂ ਦੇ ਗ੍ਰੰਥ ਕਹਿੰਦੇ ਨੇ ਇਹ ਲੋਕ ਆਪ ਕਹਿੰਦੇ ਨੇ ਇਸ ਗੱਲ ਨੂੰ ਕਿ ਜਾਂ ਉਹਦੇ ਸ਼ਰਾਬ ਪੀਂਦਾ ਸੀ ਜਾਂ ਖੂਨ ਪੀਂਦਾ ਸੀ ਲਹੂ ਅਤੇ ਉਹਦੇ ਵਿੱਚ ਉਹਨੂੰ ਕਮੰਡਲ ਦੀ ਲੋੜ ਹੀ ਕੋਈ ਨਹੀਂ ਇਸ ਕਰਕੇ ਇੱਥੇ ਵੀ ਉਹਨਾਂ ਦਾ ਦਾਅਵਾ ਝੂਠਾ ਹੋ ਜਾਵੇ ਕਿ ਕਮੰਡਲ ਦੇ ਕੋਲ ਜਿੰਨੀਆਂ ਬੋਧ ਮੱਠ ਹੈਗੇ ਜਿੰਨੇ ਵੀ ਸੰਸਾਰ ਦੇ ਵਿੱਚ ਹਰ ਇੱਕ ਬੋਧ ਮੱਠ ਵਿੱਚ ਮਾਸਟਰ ਪਦਮ ਸੰਭਵ ਦੀ ਫੋਟੋ ਹੈਗੀ ਆ ਚਾਹੇ ਤੁਸੀਂ ਧਰਮਸ਼ਾਲਾ ਜਾ ਕੇ ਦੇਖ ਲਓ ਕੱਲ੍ਹ ਨੂੰ ਚਲੇ ਜਾਣ ਜਿਹੜੇ ਮੇਰੇ ਸਿੰਘ ਸੁਣ ਰਹੇ ਆ ਕੱਲ੍ਹ ਪਰਸੋਂ ਜਿਹੜੇ ਧਰਮਸ਼ਾਲਾ ਜਾਂਦੇ ਉੱਥੇ ਮਨੁਸ਼ ਵੀ ਚਲੇ ਜਾਣ ਮਾਸਟਰ ਪਦਮ ਸਿੰਘ ਦੀ ਫੋਟੋ ਦੇਖ ਲੈਣ ਕਿਸੇ ਤੁਹਾਨੂੰ ਕਮੰਡਲ ਜਾਂ ਚੋਲਾ ਨਜ਼ਰ ਨਹੀਂ ਆਏ ਇਹ ਆਪ ਹੀ ਨਜ਼ਰ ਮਾਰ ਲਓ ਅਤੇ ਤੀਜਾ ਪੈਰਾਂ ਦੇ ਨਿਸ਼ਾਨ ਪਿਆਰਾਂ ਦੇ ਨਿਸ਼ਾਨ ਤਾਂ ਗੁਰੂ ਸਾਹਿਬ ਦੇ ਬਲੋਚਿਸਤਾਨ ਵੀ ਹੈਗੇ ਨੇ ਵਿਦਰ ਕਰਨਾਟਕਾ ਵੀ ਪਏ ਨੇ ਚੁੰਗਥਾਂਗ ਵੀ ਹੈਗੇ ਨੇ ਨੇਪਾਲ ਵੀ ਹੈਗੇ ਨੇ ਕੋਈ ਇੱਕ ਜਗ੍ਹਾ ਖਾਲੀ ਸਿੱਕਿਮ ਦਾ ਦਾਵਾ ਥੋੜ੍ਹੀ ਨਾ ਇਹਦੇ ਤਾਂ ਕੁਛ ਔਰ ਸਭ ਤੋਂ ਉੱਪਰਲੀ ਗੱਲ ਫਾਈਨਲੀ ਸਿੱਕਿਮ ਸਰਕਾਰ ਆ ਜਾਵੇ ਕੋਈ ਵੀ ਆ ਜਾਵੇ ਕਿਸੇ ਕੋਲ ਕੋਈ ਸਬੂਤ ਨਹੀਂ ਕਿ ਮਾਸਟਰ ਪਦਮ ਸਿੰਘ 8ਵੀਂ ਸ਼ਤਾਬਦੀ ਵਿੱਚ ਇੱਥੇ ਆਇਆ ਮੈਨੂੰ ਥੋੜ੍ਹਾ ਜਿਹਾ ਉਹਦਾ ਹੌਲੀ ਨਾਮ ਦੱਸੋ ਜਿਹੜਾ ਨਾਮ ਲਿਆ ਗੁਰੂ ਪਦਮ ਸੰਭਵ ਜਾਂ ਮਾਸਟਰ ਪਦਮ ਸੰਭਵ ਬੋਲਦੇ ਆ